ਰਹਿਗਾ ਕਿਉਂ ਨੀ ਰਹਿਗਾ, ਮੁਨਸ਼ੀ ਬੜਾ ਅੱਛਾ ਰਿਸ਼ਤਾ ਲੱਭ ਕੇ ਲਿਆ ਜੀ। ਸਾਡੀ ਬੀਬੀ ਦੀ ਤਬੀਅਤ ਐਡੀ ਤੱਤੀ ਹੈ ਮੁਨਸ਼ੀ ਸਾਹਿਬ, ਹੈ ਜੀ ਚਾਹ ਠੰਡੀ ਹੈ ਜੇ ਕੱਪ ਚੁੱਕ ਕੇ ਠਾ ਸਿਰ ਤੇ ਮਾਰਦੀ ਹੈ। ਉਹ ਨਹੀਂ, ਮੈਂ ਉਹਨੂੰ ਕਿਹਾ ਮੈਂ 10 ਲੱਖ ਰੁਪਏ ਸਲਾਮੀ ਦਿਆਂਗਾ, 10 ਲੱਖ ਰੁਪਏ ਤੇਰੇ ਅਕਾਊਂਟ 'ਚ ਜਮ੍ਹਾਂ ਕਰਾਵਾਂਗਾ, ਨਾਲ ਹੋਂਡਾ ਕੋਲ ਗੱਡੀ ਲੈ ਕੇ ਦਿਆਂ, ਮੁੰਡਾ ਮੰਨ ਗਿਆ। ਜਮੀਲ ਫਖਰੀ ਆਪਣੇ ਅਹਿਦ ਕੇ ਮੁਨਫਰਦ ਅਦਾਕਾਰ, ਵੋ ਆਪਣੇ ਹਰ ਕਿਰਦਾਰ ਪਰ ਭਰਪੂਰ ਮਿਹਨਤ ਕਰਤੇ, ਗੈਟਅਪ ਮੇ ਖਾਸ ਦਿਲਚਸਪੀ ਲੇਤੇ। ਫਨੀ ਕਰੀਅਰ ਕਾ ਆਗਾਜ਼ ਥੀਏਟਰ ਸੇ ਕੀਆ, ਪੀਟੀਵੀ ਪਰ ਪ੍ਰੋਡਿਊਸਰ ਯਾਵਰ ਹਯਾਤ ਨੇ ਉਨ੍ਹੇ ਮੁਤਾਰਿਫ ਕਰਾਇਆ। ਸ਼ੋਹਰਤ ਉਨ੍ਹੇ ਲੌਂਗ ਪਲੇ ਰਗੋ ਮੇ ਅੰਧੇਰਾ ਸੇ ਮਿਲੀ ਔਰ ਅੰਧੇਰਾ ਉਜਾਲਾ ਮੇ ਇੰਸਪੈਕਟਰ ਜਾਫਰ ਹੁਸੈਨ ਕੇ ਕਿਰਦਾਰ ਨੇ ਉਨ੍ਹੇ ਆਲਮੀ ਸ਼ੋਹਰਤ ਯਾਫਤਾ ਅਦਾਕਾਰ ਬਣਾ ਦਿਆ। ਜਬ ਤੱਕ ਅਹਿਮਦ ਹਸਨ ਕਾ ਪਤਾ ਨਹੀਂ ਚਲਤਾ, ਰੋਜ਼ਾਨਾ ਤਫਤੀਸ਼ ਕੇ ਲੀਏ ਥਾਣੇ ਮੇ ਹਾਜ਼ਰੀ ਦਿਆ ਕਰੋ। اور جیسے ہی احمد حسن کا پتہ چلے بغیر وقت ضائع کیے یہاں تھانے میں اطلاع کرو جی، یا اسے کہو کہ فوراً تھانے میں حاضر ہو جائے ورنہ مفرور سمجھا جائے گا اور مارا جائے گا بعد۔ ان کے مقبول ڈراموں میں وارث، دلدل، منچلے کا سودا، لازوال، جنجال پورا اور جنہیں راستے میں خبر ہوئی شامل ہیں۔ جمیل فخری نے تقریباً 35 فلموں میں بھی اداکاری کے جوہر دکھائے۔ انہیں ان کی فنی خدمات کے اعتراف میں پرائیڈ آف پرفارمنس سمیت متعدد اعزازات سے نوازا گیا۔ یہ سب کام تو وہ لمبو خراب کرتا ہے، وہ جب دیکھو ساتھ وہ نہیں تھا تو نہ کام کرتی رہتی، امریکہ میں بیٹے علی ایاز کی پراسرار موت دل کا روگ بن گئی اور 2011 میں 65 برس کی عمر میں وہ اس دنیا سے رخصت ہو گئے۔